प्यार करके 42,000 दा दे दांगे। प्यार करके 42,000 दा। लुट ले बेला भाई जान मैं मुंह भाओ हाँ दोंदा खीरा हाओ हाँ सन चुक के उदा मुंह भाओ ताकि मेरे भरा ऐथे कमाल है गया जी। आज चेक करो जी दोंदा जाना है दूजा दंद होनी कि कड्या हु लो जी असली करो किन्ने दा बोसल भाई 42,000 दा। ए ऑफर महदूद है। हां जी किन्ने दिन तक अगर कोई दोस्त हजरात कहंदा कि मोहसिन भाई सानू एडे दे बच्चे लिया दियो ते फिर बिस्मिल्लाहिर रहमानिर रहीम शुरू करता हूं अल्लाह के नाम से जो बड़ा मेहरबान नहायत रहम करने वाला है। दोस्तों बुजुर्गों आप देख रहे हैं अपना YouTube चैनल एंड Facebook पेज बिजनेस टॉक्स ऑफिशियल। मैं हूं आपका मेजबान अब्दुल गफार अजहर उर्फ ए जी अजहर खान। तो आज एक नई जगह पर पहुंचा हूं यहां पर आपके लिए सस्ते बछड़े वो भी दो दांत लेकर आया है आपका भाई ए जी अजहर खान। तो इंशाल्लाह आज बहुत ही फायदा होने वाला है। तो दो दांत बछड़ों के साथ साथ छोटे कट्टे भी हैं यहाँ पर। कट्टे और कटियां मौजूद हैं। कोई दोस्त हजरात खरीदना चाहता है नया व्यापारी नई सोच नया वलवला नया जज्बा के साथ मैदान में उतरा है और सभी व्यापारियों को चैलेंज कर दिया मैं इस रेट में बछड़े दूंगा बछड़ियां दूंगा झोटियां दूंगा। जो भी जानवर हैं खरीदना चाहते हैं वो इस बाई से आप खरीद सकते हैं वो भी बिल्कुल मुनासिब कीमत में। तो वीडियो को शुरू करने से पहले दोस्तों से गुजारिश करना चाहूंगा जो दोस्त हजरात इस चैनल पर नए हैं उनसे रिक्वेस्ट करता हूं इस चैनल को कर ले सब्सक्राइब और बेल आइकन को भी दबा दें। तो आइए वीडियो को शुरू करते हैं मुकम्मल मालूमात लेकर आप तक पहुंचाते हैं। अस्सलाम वालेकुम। वालेकुम भाई जान की हाल है। ठीक ठाक शुक्र अल्हम्दुलिल्लाह। अच्छा सब तो पहला आपका नाम दसो। अपना नाम मोहसिन अली। मोहसिन भाई अपने इलाके का नाम की है जिथे आप मौजूद खड़े हैं। गांव खटियाला जिला ननकाना साहब। गांव खटियाला जिला ननकाना साहब। ननकाना साहब अपना नंबर की भाई जान 0306 6045 632 6045 632। इस भाई का नंबर है ते व्हाट्सएप भी बने हुआ है। व्हाट्सएप दुई है ते बनया ओ की नंबर है 0306 4742 219। जानवर लेके आए जी अज मेरे भरावा की खिदमत वास्ते इंज गल की रेट रखा जे की हिसाब किताब है मैं पूछना चाहना इधर पिछे आओ। हाँ हाँ जी सब तो पहले बच्चा हाँ जी इंदा की मांग रहा है जे इंदा 1,10,000। 1,10,000 पक्का रेट है साढ़े चार मन गोश्त वजन है सही बात नसल बच्चा जी अगे आओ जी हुण बच्चा नंबर दो मैं भरावां नूं खाना चाहना जी ए चेक करो जी बच्चा नंबर टू जी। अच्छा जी ए तकरीबन किन्ने वजन च है अच्छा जी अगे चलने जी हूं बच्चा नंबर तीन तीसरा बच्चा जी अच्छा एक किन्ने का देना जी ये सत्तर का रोजी राखे बेच रहा जी नहीं जी रोजी लेनी है रोजी किन्नी लेनी है इन्हें जेड़ा कोई राजी हो के दे हजार दे दो हजार दे दे ठीक है जी मुंह की है दोंदा जी ए सत्तर हजार का जानवर है जी चेक करो जी गोशे तो वजन किन्ना है इन्हें तीन मन होना है जी तसलियां करो जी हूँ अगे जी एक और बच्चा आ गया जी इधर अगे आओ चेक करो। मौसम भाई अगे लो तसली करो। अच्छा इनकी कीमत है 55,000
ਪਰਲੇ ਬੱਚੇ ਦਾ 55,000 ਉਹਦਾ 65,000 ਇਹਦਾ 55,000 ਇਹਦਾ 55,000 ਹਾਂਜੀ ਅੱਛਾ ਅੱਛਾ ਇਹ 55,000 ਦਾ ਹੈ ਹਾਂਜੀ ਤੇ ਇਹਦਾ ਵਜ਼ਨ ਤਕਰੀਬਨ ਕਿੰਨਾ ਹੈ ਇਹਦਾ 3 ਮਣ ਹੈ ਵੀਰੇ 3 ਮਣ ਇਹਦਾ ਮੂੰਹ ਹਾ ਮੂੰਹ ਦੁੰਦਾ ਹੈ ਹਾਂਜੀ ਦੁੰਦਾ ਲੋ ਜੀ ਦੁੰਦਾ ਜਾਨਵਰ ਥੱਲੀ ਕਰੋ ਜੀ ਲੁੱਟ ਲੋ ਮੌਜਾਂ ਇਹ ਜੀ ਵੇਖ ਲਓ ਥੱਲੀ ਨਾਲ ਐਵੇਂ ਸਾਫ਼ ਨਜ਼ਰ ਆ ਰਿਹਾ ਦੁੰਦਾ ਜਾਨਵਰ ਜੀ ਠੀਕ ਹੈ ਬਾਈ ਅੱਛਾ ਹੁਣ ਅੱਗੇ ਆ ਜਾਂਦੇ ਹਾਂ ਜੀ ਮੋਸਨ ਬਾਈ ਹਾਂਜੀ ਹੁਣ ਇਸ ਜਾਨਵਰ ਤੇ ਆਪਾਂ ਆ ਗਏ ਹਾਂ ਹਾਂਜੀ ਇਹ ਮੂੰਹ ਕੀ ਹੈ ਦੁੰਦਾ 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 ਜਾਨਵਰ ਜੀ ਇਹਦਾ ਵਜ਼ਨ ਕਿੰਨਾ ਗੋਸ਼ਤ ਦਾ ਇਹਦਾ 2 ਮਾਣ ਹੋਣਾ 2 ਮਾਣ ਗੋਸ਼ਤ ਦਾ ਵਜ਼ਨ ਹੋਣਾ ਜੀ ਅੱਛਾ 2 ਮਾਣ ਗੋਸ਼ਤ ਦਾ ਵਜ਼ਨ ਹੈ ਤੇ ਮੇਰਾ ਭਰਾ ਮੇਰਾ ਸੋਹਣਾ ਵੀਰ ਹਾਂਜੀ ਪਿਆਰ ਕਿੰਨਾ ਕੁ ਕਰੇਗਾ ਇਹਦਾ ਪਿਆਰ ਕਰਕੇ 42,000 ਦਾ ਦੇ ਦਾਂਗੇ ਪਿਆਰ ਕਰਕੇ 42,000 ਦਾ ਹਾਂਜੀ ਲੁੱਟ ਲੈ ਇਲ ਬੇਲਾ ਭਾਈ ਜਾਨ ਮੈਂ ਮੂੰਹ ਹਾਉ ਹਾਂ ਦੁੰਦਾ ਖੀਰਾ ਹਾਉ ਹਾਂ ਸਣ ਚੁੱਕ ਕੇ ਉਹਦਾ ਮੂੰਹ ਹਾਉ ਤਾਂ ਕਿ ਮੇਰੇ ਭਰਾ ਇੱਥੇ ਕਮਾਲ ਹੈ ਗਿਆ ਜੀ ਆਹ ਚੈੱਕ ਕਰੋ ਜੀ ਦੁੰਦਾ ਜਾਨਾ ਦੂਜਾ ਦੰਦ ਹੋਣੀ ਕਿ ਕੱਢਿਆ ਤੂੰ ਲਓ ਜੀ ਆਹ ਸੱਲੀ ਕਰੋ ਕਿੰਨੇ ਦਾ ਪਹੁੰਚਲ ਬਾਈ 42,000 ਦਾ ਇਹ ਆਫਰ ਮਹਦੂਦ ਹੈ ਹਾਂਜੀ ਕਿੰਨੇ ਦਿਨ ਤੱਕ ਅਗਰ ਕੋਈ ਦੋਸਤ ਹਜ਼ਰਾਤ ਕਹਿੰਦਾ ਕਿ ਮੋਸਨ ਬਾਈ ਸਾਨੂੰ ਇਹਦੇ ਬੱਚੇ ਲਿਆ ਦਿਓ ਤੇ ਫਿਰ ਲਿਆ ਦੇਣਗੇ ਰੋਜ਼ੀ ਕਿੰਨੀ ਲਵੋਗੇ 5,000 ਅਗਰ ਕੋਈ ਕਹਿੰਦਾ ਕਿ ਭਾਈ ਜਾਨ ਮੈਨੂੰ ਸੋਹਣੇ ਬੱਚੇ ਚਾਹੀਦੇ ਨੇ ਪਿਓਰ ਸਾਹਿਬਾ ਨਜ਼ਲ ਦੇ ਚੌਲਸਤਾਨੀ ਖੂਬਸੂਰਤ ਹਾਂਜੀ ਉਹਨੂੰ ਲਿਆ ਦੇਵਾਂਗੇ ਵਜ਼ਨ ਦੇ ਹਿਸਾਬ ਤੇ ਜਾਂ ਮੁੱਟੇ ਨਾਲ ਵਜ਼ਨ ਦੇ ਹਿਸਾਬ ਮੰਗੇ ਵਜ਼ਨ ਤੇ ਦੇ ਦੇਵਾਂਗੇ ਜੋ ਜੋ ਮੁੱਕੇ ਤੋਂ ਦੇ ਦੇਵਾਂਗੇ ਵਜ਼ਨ ਦੇ ਹਿਸਾਬ ਨਾਲ ਕਿਸ ਤਰੀਕੇ 380 ਰੁਪਏ ਦੁੰਦਾ ਜਾਨਵਰ ਹਾਂਜੀ ਤੇ ਜਿਹੜਾ ਹੋਵੇਗਾ ਦੂਸਰਾ ਖੀਰਾ ਉਹਦਾ ਰੇਟ ਕੀ ਹੋਵੇਗਾ 350 ਜੀ ਉਹ ਮਿਕਸ ਹੀ ਹੋਵੇਗਾ ਸਾਰਾ ਕੁਝ ਹਾਂਜੀ ਜੀ ਠੀਕ ਹੋ ਗਿਆ ਜੀ ਅੱਗੇ ਚੱਲਨੇ ਜੀ ਇਹ ਛੋਟੇ ਜਾਨਵਰ ਬਾਅਦ ਅਸੀਂ ਅੱਗੇ ਚੱਲਨੇ ਆ ਇਹ ਜਾਨਵਰ ਦਾ ਰੇਟ ਪੁੱਛਦਾ ਰੇਟ ਲਓ ਭਾਈ ਜਾਨ ਇਹ ਕੀ ਇੱਕਾ ਜਾਨਵਰ ਅੱਗੇ ਆ ਗਿਆ ਜੀ ਇਹਦਾ ਕੀ ਵਜ਼ਨ ਹੈ ਇਹਦਾ ਜੀ 3 ਮਣ ਹੋਣਾ 3 ਮਣ ਗੋਸ਼ਤ ਦਾ ਵਜ਼ਨ ਹੈ 3 ਮਣ ਨਹੀਂ ਹੋਣਾ 2.5 ਮਣ ਕਰ ਲੈ 2.5 ਮਣ ਹੋ ਗਿਆ ਅੱਛਾ ਤੇ ਇਹ ਮੂੰਹ ਕੀ ਹੈ ਦੁੰਦਾ ਦੁੰਦਾ ਜਾਨਵਰ ਜੀ ਸੱਲੀ ਕਰੋ ਜੀ ਅੱਛਾ ਦੁੰਦਾ ਜਾਨਵਰ ਹੈ ਤੇ ਮੂੰਹ ਹਾਂ ਹਾਂ ਵਾਕਿਆ ਦੁੰਦਾ ਹੈ ਜਾਂ ਨਹੀਂ ਹੈ ਤਾਂ ਕਿ ਦੋਸਤਾਂ ਨੂੰ ਸ਼ਿਕਵਾ ਨਹੀਂ ਵਾਕਿਆ ਹੀ ਦੁੰਦਾ ਅੱਛਾ ਤੁਸੀਂ ਇਹ ਮੋਸਨ ਬਾਈ ਛੋਟੇ ਛੋਟੇ ਜਾਨਵਰ ਲੱਭੇ ਕਿੱਥੋਂ ਨੇ ਪਿੰਡਾਂ ਚੋਂ ਇਹ ਜੇ ਲੱਭ ਜਾਂਦੇ ਨੇ ਹਾਂਜੀ ਲੋਕੀ ਤਾਂ ਕਹਿੰਦੇ ਮੰਡੀਆਂ 'ਚ ਲੱਭਦੇ ਤੁਸੀਂ ਪਿੰਡਾਂ 'ਚ ਲੱਭ ਲੈਂਦੇ ਜੇ ਅੱਛਾ ਰੁੱਲ ਕੇ ਲੱਭ ਜਾਂਦੇ ਨੇ ਤੇ ਗੱਲ ਸਾਫ਼ ਜ਼ਾਹਿਰ ਹੈ ਜੀ ਠੀਕ ਹੋ ਗਿਆ ਅੱਗੇ ਜੀ ਉਹ ਖੀਰਾ ਜਾਨਵਰ ਹੈ ਖੀਰਾ ਤੇ ਇਹ ਕਿੰਨੇ ਦੋਗੇ ਇਹ 35,000 ਦਾ ਮੁਨਾਫਾ ਕਿੰਨਾ ਲੈਣਾ ਹੈ 2,000 ਦੇ 37,000 ਦਾ ਜੀ ਅੱਛਾ ਆ ਗਿਆ ਜੀ ਲਓ ਬਾਈ ਜਾਨ ਠੀਕ ਹੋ ਗਿਆ ਬਾਈ ਜਾਨ ਇੱਧਰ ਅੱਗੇ ਆ ਜਾਓ ਅੱਛਾ ਕੋਈ ਦੋਸਤ ਹਜ਼ਰਾਤ ਉਵੇਂ ਲਾੜ ਤੁਹਾਡੇ ਕੋਲ ਚੁੱਕਦਾ ਇਕੱਠੀ ਹਾਂਜੀ ਇੱਧਰ ਅੱਗੇ ਇੱਧਰ ਖੜੋ ਹੁਣ ਐਡਵਾਂਸ ਕਿੰਨਾ ਹੋਵੇਗਾ ਤੁਹਾਡੇ ਕੋਲ ਕੀ ਹਿਸਾਬ ਕਿੰਨਾ ਐਡਵਾਂਸ ਲਵੋ ਕਰੋ ਇੱਕ ਜਾਨਵਰ ਦਾ 500,000 2,000 ਕਿੰਨਾ ਲਵੋ ਕਰ ਜੋ ਉਹਨਾਂ ਦੇ ਹਿਸਾਬ ਨਾਲ ਜੋ ਉਹਨਾਂ ਦੋ ਲੈਣੇ ਹੋਣ ਹਾਂਜੀ ਉਹ ਦੋ ਦਾ ਬਿਆਨਾ ਕਰਨ ਹੈ ਅੱਛਾ ਤੇ ਚਾਰ ਲੈਣੇ ਨੇ ਚੌਂ ਦਾ ਕਰਨ ਹੈ ਹਾਂਜੀ ਜਿੰਨੇ ਉਹਨਾਂ ਲੈਣ ਉਹਨਾਂ ਦਾ ਬਿਆਨਾ ਕਰਨ 1,000 ਰੁਪਇਆ ਅਗਰ ਉਹਨਾਂ ਨੂੰ ਮਾਲ ਪਸੰਦ ਨਹੀਂ ਆਉਂਦਾ ਤੁਹਾਡਾ ਬਿਆਨਾ ਵਾਪਸ ਹੋਵੇਗਾ ਬਿਆਨਾ ਵਾਪਸ ਹੋ ਜਾਏਗਾ ਅੱਛਾ ਜੀ ਬਿਆਨਾ ਚੰਗਾ ਲੱਗੇ ਤਾਂ ਲੈ ਜਾਣਾ ਨਾ ਲੱਗਾ ਛੱਡ ਦੇ ਤੁਹਾਡੀ ਕੋਈ ਗਾਰੰਟੀ 100 ਵਾਦਾ ਗੱਡਾ ਕੋਈ ਹੁੰਦਾ ਹੈ ਜ਼ਿੰਮੇਦਾਰ ਜੇ ਪੱਕੀ ਗੱਲ ਮਾਲ ਨਾ ਪਸੰਦ ਹੋਵੇ ਹਾਂਜੀ ਉਹਨਾਂ ਨੂੰ ਮਾਲ ਨਾ ਪਸੰਦ ਹੋਵੇ ਬਿਆਨਾ ਨੂੰ ਵਾਪਸ ਕਰਾਂਗੇ ਅੱਛਾ ਮਾਲ ਹੋਰ ਆਖਣਗੇ ਉਹ ਤੋਲ ਕੇ ਦੇਣਗੇ ਮਾਲ ਪਸੰਦ ਹੋਵੇਗਾ ਉਹ ਦੇਵਾਂਗੇ ਵਾਹ ਜੀ ਵਾਹ ਕਿਆ ਬਾਤ ਹੈ ਜੀ ਅੱਛਾ ਅਗਰ ਕੋਈ ਦੋਸਤ ਹਜ਼ਰਾਤ ਤੁਹਾਡੇ ਕੋਲ ਝੋਟੀ ਫੰਡਾ ਖਰੀਦਣਾ ਚਾਹੁੰਦਾ ਜਾਂ ਕੱਟੀ ਉਹਦਾ ਕੀ ਰੇਟ ਹੋਵੇਗਾ ਉਹਦਾ 350 ਰੁਪਇਆ ਲਾਂਗੇ ਸਾਡੇ ਤੇ ਉਹ ਗੱਬਣ ਝੋਟੀ ਦਾ ਗੱਬਣ ਝੋਟੀ ਜਿਹੜੀ ਹੈਗੀ ਹੈ ਨਾ ਉਹ 350 ਨੂੰ ਦੇਵਾਂਗੇ ਹਾਂਜੀ ਜਿਹੜੀ ਫੰਡਰ ਝੋਟੀ ਲੈਣਗੇ ਨਾ ਹਾਂਜੀ ਉਹ 320 ਲਾਣਾ 320 ਰੁਪਏ ਕਿਆ ਬਾਤ ਹੈ ਜੀ ਨਵੇਂ ਵਪਾਰੀ ਆ ਗਏ ਨੇ ਛਾ ਗਏ ਠਾ ਕਰਕੇ ਅੱਗੇ ਆਓ ਜੀ ਹੁਣ ਆ ਜਾਓ ਇਸ ਕੱਟਿਆਂ ਦੇ ਪਾਸੇ ਇਹ ਕੱਟੇ ਆਪਣੇ ਮੈਂ ਮੌਜੂਦ ਖੜੇ ਨੇ ਹਾਂਜੀ ਇਹਨਾਂ ਕੱਟਿਆਂ ਦਾ ਤੇ ਕੱਟੀਆਂ ਦਾ ਕੀ ਰੇਟ ਹੈ ਕੱਟਾ ਕੀ ਰੇਟ ਦੋਗੇ ਜਿਹੜਾ ਇਸ ਵਜ਼ਨ ਦਾ ਕੱਟਾ ਦੇਵਾਂਗੇ 240 ਨਾ 240 ਅਸਾਨ ਭਾਈ ਤੁਸੀਂ ਫਿਰ ਆਜੋ ਮੋਸਨ ਬਾਈ ਤਾਂ ਸ਼ਰਮਾ ਰਹੇ ਨੇ ਜਿਵੇਂ 240 ਦੇਵਾਂਗੇ 240 ਨਾਲ ਹਾਂਜੀ ਪੱਕੀ ਗੱਲ ਹੈ ਪੱਕੀ ਗੱਲ ਹੈ ਅੱਛਾ ਅੱਛਾ ਇਹ ਕਿੰਨੇ ਵਜ਼ਨ ਦਾ ਕੱਟਾ ਆਹ ਵਜ਼ਨ ਹੈ ਕੋਈ ਡੇਢ ਮਣ ਗੋਸ਼ੇ ਦੇ ਚ ਲਓ ਜੀ ਜ਼ਿੰਦਾ ਹੋ ਗਿਆ 3 ਮਣ 3 ਮਣ 120 ਕਿਲੋ ਦਾ ਕੱਟਾ ਹਾਂਜੀ ਤੇ ਇਹ ਜੀ ਆਹ ਵੀ ਕੱਟਾ ਹੈ ਅੱਛਾ ਤੁਸੀਂ ਇਹ ਕਹਿ ਰਹੇ ਕਿੰਨੇ ਵਜ਼ਨ ਤੋਂ ਲਿਆ ਤੇ ਕਿੰਨੇ ਵਜ਼ਨ ਤੱਕ ਤੁਸੀਂ ਕੱਟਾ 240 ਰੁਪਏ ਲਾਵੋਗੇ
वजन देवांगे सुनन किसन 100 किलो चाहिदा होवे 100 किलो तई देवांगे हां जी 200 किलो तई देंगे इनानु 240 भी है हां जी पक्की गल है पक्की गल है किसन माल ना साडा पसंद लगे हां जी उना दा बाबिया ना सानू दित्ता होवे वो वापस करांगे श्योर शॉट हां जी गारंटी गारंटी शोल्ड अगर जानवर कहंदे ना ऐसे गोल मोल छोड़ पसंद आया हां जी इना सानू नहीं पसंद आया हां जी उना दा बयाना वापस हो जाएगा अब और माल ला देंगे क्या बात है अगर वहां नहीं या तुम माल ही नहीं सेला उन्होंने माल अगू ना पसंद आवे पैसे वापस वापस बयाना दे देंगे अच्छा ये तो कटे ते अगे कटी भी आई छोटी कटी का की रेट है ए ओए मुट्टे ना देनी जाएगी तोल क्या भी जाए ले तोल ते की रेट होएगा तोल के इना देवांगे कटी नु 160 ना देंगे 260 12 ਕੋ ਕਟੀਆਂ ਲੈਂਦਾ ਜਾਂ 12 ਕੱਟੇ ਲੈਂਦਾ ਤੇ ਕਿਰਾਇਆ ਕਿਰਾਇਆ ਮਾਲਕ ਦਾ ਹੋਵੇਗਾ ਮਾਲਕ ਦਾ ਗੱਡੀ ਸਾਡੀ ਹੋਏਗੀ ਗੱਡੀ ਸਾਡੀ ਹੋਏਗੀ ਅਸੀਂ ਲਦਾਖ ਤੇ ਆਏ ਬੰਦਾ ਇੱਕ ਨਾਲ ਪਚਾਵਾਂਗੇ ਤੋੜ ਲਵਾ ਕੇ ਆਏਗਾ ਕਿਰਾਇਆ ਮਾਲਕ ਦੇਗਾ ਕਿਉਂ ਰੇਟ ਦੀ ਵਜ੍ਹਾ ਤੋਂ ਘਟ ਕਰਨ ਦੀ ਵਜ੍ਹਾ ਤੋਂ ਜਾਂ ਲੋਕੀ ਤੋਂ ਬਾਅਦ ਕੋਈ 12 ਜਾਨਵਰ ਲੈਂਦਾ ਉਹ ਕਿਰਾਇਆ ਫ੍ਰੀ ਦਿੰਦੇ ਨੇ ਉਹ ਕਿਰਾਇਆ ਤੁਹਾਡਾ ਮਾਲਕਾਂ ਵਪਾਰੀਆਂ ਦਾ ਹੁੰਦਾ ਹੈ ਲੇਕਿਨ ਤੁਸੀਂ ਕਹਿ ਰਹੇ ਕਿਰਾਇਆ ਮਾਲਕ ਅਸੀਂ ਵੀ ਕਰਾ ਦੇਵਾਂਗੇ ਅਸੀਂ ਵੀ ਕਿਰਾਇਆ ਮਤਲਬ ਦੂਰੋਂ ਆਵੇ ਨਾ ਪਾਲਟੀ ਕਿਰਾਇਆ ਅਸੀਂ ਅੱਧਾ ਨਾਲ ਦੇਵਾਂਗੇ ਤੁਸੀਂ ਅੱਧਾ ਕਿਰਾਇਆ ਦਿਓ ਲਾਗਿਓ ਆਵੇ ਸ਼ੇਖਪੁਰੇ ਲਾਗਿਓ ਉਹ ਨਹੀਂ ਅਸੀਂ ਕਿਰਾਇਆ ਦੇਵਾਂਗੇ ਅੱਛਾ ਅਸੀਂ ਆਪਣੇ ਕੋਲੋਂ ਦੇ ਦੇਵਾਂਗੇ ਅੱਛਾ ਅੱਛਾ ਇੱਕ ਬੰਦਾ ਨਾਲ ਕੱਲਾਂਗੇ ਤੋੜ ਲਵਾ ਕੇ ਆਏਗਾ ਇੱਕ ਬੰਦਾ ਤੋੜ ਲਵਾ ਕੇ ਆਵੇਗਾ ਅੱਛਾ ਅੱਛਾ ਬਿਲਕੁਲ ਸਹੀ ਗੱਲ ਹੈ ਜੀ ਆਹ ਚੈੱਕ ਕਰ ਲਓ ਜੀ ਜਾਨਵਰ ਮਾਸ਼ਾਅੱਲਾ ਸਸਤਾ ਮਾਲ ਬਿਲਕੁਲ ਕੁਆਲਿਟੀ ਵਾਲਾ ਤੇ ਹੁਣ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਦੁਬਾਰਾ ਬਿਲਕੁਲ ਸਸਤੇ ਜਾਨਵਰ ਨੇ ਹੁਣ ਇਹਨਾਂ ਕੋਲ ਦੁਬਾਰਾ ਮੈਂ ਰੇਟ ਪੁੱਛਣਾ ਕਿ ਬੱਚੇ ਦਾ ਕੀ ਰੇਟ ਲੈਣ ਦੇ ਛੋਟੀ ਦਾ ਕੀ ਰੇਟ ਲੈਣ ਦੇ ਮੁਕੰਮਲ ਮੈਂ ਮਤਲਬ ਮੈਂ ਦੁਬਾਰਾ ਲੈਣਾ ਤਾਂ ਕਿ ਦੋਸਤਾਂ ਤੱਕ ਗੱਲ ਪਹੁੰਚ ਜਾਵੇ ਜੀ ਸਾਨ ਬਾਈ ਤੁਸੀਂ ਬੱਚੇ ਦਾ ਰੇਟ ਕੀ ਲਾਓਗੇ ਬੱਚੇ ਦਾ ਲਾਵਾਂਗੇ 380 ਰੁਪਏ ਲਾਵਾਂਗੇ ਦੁੰਦੇ ਦਾ ਅਗਰ ਜਾਨਵਰ ਲੈਂਦਾ ਕੋਈ 12 ਫਿਰ ਕਿਰਾਇਆ ਤੁਹਾਡਾ ਹੋਏਗਾ ਹਾਂਜੀ ਅੱਛਾ ਛੋਟੇ ਅਗਰ ਕੋਈ ਮੁੱਟੇ ਨਾਲ ਜਾਨਵਰ ਲੈਣਾ ਚਾਹੇ ਫਿਰ ਮੁੱਟੇ ਨਾਲ ਰੋਜ਼ੀ ਨਾ ਦੇਵਾਂਗੇ ਉਹਨਾਂ ਚਾਹੀਦਾ ਹੋਵੇ ਹਾਂਜੀ ਰੋਜ਼ੀ ਨਾ 5000 ਰੁਪਏ ਰੋਜ਼ੀ ਲੈ ਜਾਵਾਂਗੇ ਸਹੀ ਹੈ ਜੀ ਅਗਰ ਕੋਈ ਦੋਸਤ ਰਾਤ ਕੱਟੀਆਂ ਲੈਂਦਾ ਉਹਦਾ ਕੀ ਰੇਟ ਹੋਏਗਾ ਉਹਨਾਂ ਦਾ ਵੀ ਉਹਨਾਂ ਨੂੰ ਚੰਗੀ ਲੱਗੇ ਤੋਲ ਕੇ ਲੈ ਜਾਵਾਂ ਅੱਛਾ ਉਂਝ ਮਕਾਉਣਾ ਉਂਝ ਸਾਨੂੰ ਰੋਜ਼ੀ ਅੱਕ ਲਾ ਲਈ ਦਿੱਤੀ ਆ ਤੋਲ ਦੇ ਕੀ ਰੇਟ ਹੈ ਕੱਟੀ ਦਾ ਤੋਲ ਕੇ ਦੇਵਾਂਗੇ 160 ਰੁਪਏ 260 ਯਾਰ ਫਿਰ ਉਸਦਾ ਪਿਆ 260 ਰੁਪਏ ਤੇ ਕਿਉਂ ਪ੍ਰੈਸ਼ਰ ਆ ਖਾਣਾ ਪਹਿਲੀ ਵੀਡੀਓ ਹੈ ਨਾ ਤਾਂ ਵਾਸਤੇ ਤੇ ਗੱਬਨ ਜੁੱਟੀ 360 ਹਾਂਜੀ ਅੱਛਾ ਅੱਛਾ ਜੀ ਠੀਕ ਹੋ ਸਰ ਬਹੁਤ ਮਿਹਰਬਾਨੀ ਤੁਸੀਂ ਕੀਮਤੀ ਟਾਈਮ ਦਿੱਤਾ ਅਗਰ ਆਪਕੋ ਹਮਾਰੀ ਵੀਡੀਓ ਅੱਛੀ ਲਗੇ ਤੋ ਲਾਈਕ ਕਰੇ ਕਮੈਂਟਸ ਕਰੇ ਸ਼ੇਅਰ ਕਰੇ ਦੋ ਮੈਂ ਯਾਦ ਰੱਖੇ ਨੈਕਸਟ ਵੀਡੀਓ ਤੱਕ ਇੰਤਜ਼ਾਰ ਕੀਜੀਏਗਾ ਤੋ ਜਾਜ਼ਾ ਦੇਜੀਏ ਆਪਣੇ ਬਾਈ ਏ ਜੀ ਅਦਰ ਖਾਂ ਕੋ ਤੋ ਕਮੈਂਟਸ ਬਾਕਸ ਮੈਂ ਲਿਖਣਾ ਹੈ ਪਾਕ ਆਰਮੀ ਜ਼ਿੰਦਾਬਾਦ ਪਾਕਿਸਤਾਨ ਜ਼ਿੰਦਾਬਾਦ।